पहुंच गया यार मैं फुकेट, 13 घंटे लगे पूरे। हमें इस वेल्ले सवेर के 5:30 होए आ, और मैं वैसे उत्तर तुर के ही जा रहा, मैंने 1 घंटा लगना तुर के जाने। 7-Eleven दिखा कुछ खादा, उस लैके पानी पुनी पीए, सफर ठीक सीगा, नॉट दैट बैड, ठीक रह गया। और मैं जाऊँगा सी सी आइलैंड से। ओके जनाब, वेलकम टू फुकेट। रेड लाइट ब्रो, रेड लाइट। वेलकम टू फुकेट। और मैं जिधर लैंड होया यार, ते फुकेट दे जेस उधर घूमना पैना आया। इतने तो पब्लिक ट्रांसपोर्ट इन्ना जबरदस्त नहीं है जिन्ना बैंकॉक का सीगा, तो इस करके मैं हूँ मोटर बाइक्स वगैरह जोड़िया होंगे वो हायर करन लगा। एक इन्हें कोई भी एक पिक कर लेनी, आप शायद ग्रे वाली चक्का पता नहीं देख रहे हैं। फिर मैं लुक अराउंड करदा फुकेट का, लास्ट कुछ दिन ही रह गए ने इतने, तो मैं सोचा ये भी इंजॉय कर लिए। बजट थोड़ा मेरा है हजे, फुकेट आया यार। इस तो पहले मैं अपनी जर्नी स्टार्ट करा, मैं क्या बीपी दे हाँ चिकन चुकन खा लिए यार, क्योंकि वे मौका नहीं मिलना है कितने भी, मीह भी पूरे आसार ने अज, हो सकता जबरदस्त मीह पै जाए। ये भाई की शॉप से आया मैं, बड़ा खुश हो गया यार मेरी शॉप से आया, इन बिल्कुल इंग्लिश नहीं आती, तो मैं इधर मेन्यू च इशारा किया, मैं यार आ कर दे भाई, इन्ना एक्साइटेड हो गया, प्लेट भर के दी मैं, कहता तू खा भी रहे। तो यार राइस है नीचे, चिकन अभी चिकन है सारा, आ पता नहीं की देता, पहले भी देखी आइटम है, तो आ भी नहीं पता की है। सूप की इन्नी जबरदस्त खुशबू मैं अज तक नहीं सी आई, नाल स्वीट चिली सॉस दी हुई है, कहता सोया सॉस उपर पा, आ चीज़ वैसे मैं बाद पछताना आ, पर जो फ्लेवर ये आता है ना, और किसी चीज़ ये नहीं है, हल्की चिली है। खाना इन्ना स्वाद ना, वो भी 60 बार इंडिया का बनया 120 रुपए। आर यू सीरियस? लव इट। हाँ जी मैं दसना भूल गया यार, किसी भी रेस्टोरेंट जाओ ना, आप बर्फ जी पाई भी लागे दे देंगे, वो एक दिन भरावा मैं पी लिया, मेरा गला खराब हो गया ज्यादा यार। ये मेरा फुकेट का पहला प्रोपर मील आ, पहला सवेरे तो मैं दी बस चिकन चॉप जो चकते थे फटे उदे ही राह चलते ही, ये तो देख रहा मैं की हिसाब कर रहा मैं हाजा भरा हाँ देख गया। अच्छा और कौन सा? आई थिंक किडनी है। जो यार मैं पहले दिन आया सी ना इतने बैंकॉक उतरिया, मैं देखने चला गया गोल्डन बुद्धा, बड़ा अद्धा लम्मा जहा नहीं पिया होया, वो मैं क्या जो इदा दी चीज़ा ना इतने फिर तो नहीं मैं आता, मेरा मैं 12 दिन आ गया भरावा, मैं क्या पागल हो जाऊँगा यार, मैं तो ही बुद्धा देख देख के। उस दिन ठीक सगा, उस तो बाद फिर जरा हम जिदा आ पिछे व्यू आते हैं
ਬਸ ਕਲਾਸਿਕ ਯਾਰ, ਬਹੁਤ ਹੀ ਸੋਹਣਾ। ਹੁਣ ਮੈਂ ਉਹ ਜਿਹੜੀ ਬੱਸ ਨਹੀਂ ਸੀ ਪਕੜੀ ਯਾਰ ਬੈਂਕੋਕ ਤੋਂ ਆ ਫੁਕਟ ਤੱਕ ਦੀ, ਉਹਨੇ ਲਗਾਏ 13 ਘੰਟੇ। ਜਦੋਂ ਦਾ ਮੈਂ ਥਾਈਲੈਂਡ ਆਇਆ ਨਾ, ਪਹਿਲੀ ਵਾਰ ਮੈਂ ਇੰਨੀ ਦੇਰ ਇੱਕ ਥਾਂ 'ਤੇ ਬੈਠਾ ਹੋਊਂਗਾ, ਮੇਰੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ ਬੱਸ 'ਚ। ਮੇਰੇ ਬੰਬ ਵੀ ਦੁਖਣੇ ਲਾਤੇ ਭਰਾ, ਪਹਿਲਾਂ ਤਾਂ ਰਨਿੰਗ ਕਰਦਾ ਇੱਥੇ, ਥੋੜ੍ਹੇ ਸਰੀਰ 'ਚ ਹਿਲਜੁਲ ਹੋਵੇ, ਹਿਲਜੁਲ। ਇੱਕ ਸੋਹਣੀ ਹੈ ਯਾਰ ਪਿੱਛੇ, ਤਾਂ ਬਹੁਤ ਹੀ ਜ਼ਿਆਦਾ ਸੋਹਣਾ ਯਾਰ। ਕਿਸ਼ਤੀ ਕੁਸ਼ਤੀ ਮਿਲ ਜਾਏ ਨਾ, ਇੱਥੇ ਟਿੱਕ ਕੇ ਬੈਠਿਆ ਜਾ ਸਕਦਾ। ਪਰ ਉੱਪਰ ਮੈਂ ਲੂਨਾ ਹਾਇਰ ਕਰ ਲਈ, ਹੁਣ ਮੈਂ ਟਿੱਕ ਕੇ ਉੱਦਾਂ ਨਹੀਂ ਬੈਠਣਾ। ਮੈਂ ਤਾਂ ਚੱਲਦਾ ਹੀ 10-10, 15-15 ਕਿਲੋਮੀਟਰ ਸੀ, ਲੂਨਾ ਦੀ ਤਾਂ ਭੈਣ ਕੱਢ ਦੂੰਗਾ ਇੱਥੇ ਯਾਰ। ਇਹਦਾ ਆਪਣਾ ਹੀ ਨਜ਼ਾਰਾ ਯਾਰ, ਜ਼ਬਰਦਸਤ ਵੈਦਰ, ਬੀਚ ਖਾਲੀ ਪਿਆ ਆ, ਸੋਹਣਾ ਜਿਹਾ ਮਾਹੌਲ ਆ ਇੱਥੇ। ਅਮੇਜ਼ਿੰਗ ਯਾਰ, ਅਮੇਜ਼ਿੰਗ ਯਾਰ। ਬੀਚ 'ਤੇ ਆ ਕੇ ਨਾ ਮੇਰਾ ਮੱਛੀ ਖਾਣ ਦਾ ਬਹੁਤ ਮਨ ਹੋਣ ਲੱਗ ਜਾਂਦਾ, ਚਾਹੇ ਸਾਲੀ ਫਰੋਜ਼ਨ ਹੀ ਦੇਣ, ਪਰ ਫਿਰ ਵੀ ਇੱਕ ਫੀਲਿੰਗ ਜੀ ਆਉਂਦੀ ਕਿ ਯਾਰ ਬੀਚ 'ਤੇ ਬੈਠੇ ਹੋਏ ਹਾਂ, ਮੱਛੀ ਖਾ ਰਹੇ ਹਾਂ। ਨਹੀਂ ਨਹੀਂ, ਮੱਛੀ ਨਹੀਂ ਖਾਣੀ ਯਾਰ, ਮੱਛੀ ਖਾਣੀ ਹਾਲੀ ਮਹਿੰਗੀ ਬਹੁਤ ਪੈ ਜਾਂਦੀ ਆ, ਚਿਕਨ ਹੀ ਠੀਕ ਆ ਭਰਾ। ਬੈਂਕੋਕ ਦੇ ਵਿੱਚ ਮੈਂ ਚੱਲਣਾ ਪ੍ਰੈਫਰ ਕੀਤਾ, ਕਿਉਂਕਿ ਯਾਰ ਉੱਥੇ ਆਲਰੇਡੀ ਬਹੁਤ ਕਰਾਊਡ ਆ, ਉੱਥੇ 8.4 ਮਿਲੀਅਨ ਲੋਕ ਰਹਿੰਦੇ ਯਾਰ ਬੈਂਕੋਕ ਸਿਟੀ ਦੇ ਵਿੱਚ, ਬਹੁਤ ਜ਼ਿਆਦਾ ਕਰਾਊਡਡ ਆ। ਉੱਥੇ ਮੈਂ ਅਫੋਰਡ ਨਹੀਂ ਉੱਥੇ ਮੈਂ ਚਲਾ ਨਹੀਂ ਸੀ ਪਾਊਂਗਾ ਯਾਰ, ਮੈਂ ਠੋਕਦੇ ਨਹੀਂ ਸੀ ਕਾਸੇ 'ਚ, ਕਾਸੇ 'ਚ ਕਿ ਬੰਦੇ 'ਚ ਹੀ ਮਾਰਨੀ ਸੀ ਕਾਸੇ, ਹੈ ਨਾ, ਹੋਰ ਕਾਹਦੇ 'ਚ ਮਾਰਨੀ। ਇਹਦੀ ਆਬਾਦੀ ਮੈਨੂੰ ਲੱਗਾ, ਫੂਕੇਟ ਵੀ ਬਹੁਤ ਬੜਾ ਸ਼ਹਿਰ ਆ, ਇਹ ਆਪਣੀ ਨੈਚੁਰਲ ਬਿਊਟੀ ਕਰਕੇ ਮਸ਼ਹੂਰ ਆ। ਇੱਥੇ ਕੋਈ ਇੱਕ ਅੱਧੀ ਇੱਕ ਟਾਪੂ ਆ, ਥੋੜ੍ਹਾ ਅੱਗੇ 40-50 ਕਿਲੋਮੀਟਰ ਅੰਦਰ ਜਾ ਕੇ, ਕਹਿੰਦੇ ਉੱਥੇ ਜੇਮਸ ਬੋਂਡ ਦੀ ਹੋਈ ਸੀ ਸ਼ੂਟਿੰਗ ਵਗੈਰਾ, ਕਹੋ ਨਾ ਪਿਆਰੇ ਦੀ, ਜਦੋਂ ਅਮੀਸ਼ਾ ਪਟੇਲ ਗੁਆਚ ਜਾਂਦੇ ਹੁੰਦੇ, ਉਹ ਵਾਲਾ ਟਾਪੂ ਆ, ਉਹ ਦੇਖ ਕੇ ਆਉਂਦੇ ਹਾਂ। ਫੀਫੀ ਆਈਲੈਂਡ ਕਹਿੰਦੇ ਉਹਨੂੰ, ਉਹਦੀ ਟਿਕਟ ਬੁੱਕ ਕਰਾ ਲਈ ਆ, ਉਹ 2 ਦਿਨ ਬਾਅਦ ਆ ਹੁਣ, ਜਦ ਤੱਕ ਮੈਂ ਪੂਰਾ ਫੂਕੇਟ ਹੁਣ ਘੁੰਮ ਦੇਣਾ ਆ, ਉਸ ਤੋਂ ਬਾਅਦ ਆਪਣੀ ਫਿਰ ਰਿਟਰਨ ਟਿਕਟ ਹੋ ਜਾਣੀ ਆ। ਆ ਰਹੀ ਮੇਰੀ ਲੂਣਾ, ਹੁਣ ਇਹਦੇ ਕਰਕੇ ਨਾ ਮੈਂ ਇੱਦਾਂ ਇੱਦਾਂ ਦੀਆਂ ਜਗ੍ਹਾ ਐਕਸਪਲੋਰ ਕਰ ਸਕਦਾ ਜਿੱਥੇ ਮੈਂ ਪਹਿਲਾਂ ਜਾ ਨਹੀਂ ਸੀ ਸਕਦਾ, ਸਿਰਫ ਪਬਲਿਕ ਟਰਾਂਸਪੋਰਟ ਨਾਲ ਹੀ ਜਾ ਸਕਦਾ ਸੀ। ਅਤੇ ਹੁਣ ਇੰਜੋਏ ਕਰਦੇ ਹਾਂ ਵਿਊਜ਼। ਚਲੋ ਭਰਾ, ਕੀਤਾ ਤਾਂ ਮੈਂ ਦੇਸੀ ਜਿਹਾ ਕੰਮ ਆ, ਪਰ ਮੈਂ ਫੋਨ ਇੱਦਾਂ ਬਾਈਕ ਦੇ ਨਾਲ ਬੰਨ ਲਿਆ ਲਫਾਫੇ ਦੇ ਨਾਲ, ਅਤੇ ਇਹ ਮੈਨੂੰ ਹੁਣ ਪੂਰਾ ਰਸਤਾ ਦੱਸੀ ਜਾਊਗਾ, ਕਿਉਂਕਿ ਮੈਨੂੰ ਰਸਤਾ ਵਗੈਰਾ ਨਹੀਂ ਪਤਾ ਲੱਗਦਾ ਯਾਰ ਇੱਥੇ ਦਾ। ਹੁਣ ਤਾਂ ਮੈਂ ਸੋਚ ਲਿਆ ਯਾਰ ਕਿ ਮੈਂ ਇੱਦਾਂ ਦੀਆਂ ਚੀਜ਼ਾਂ ਬਿਲਕੁਲ ਨਹੀਂ ਦੇਖਣੀਆਂ। ਆਹ ਓਕੇਰੀਅਮ ਹੋ ਗਿਆ, ਜ਼ੂ ਹੋ ਗਿਆ, ਉਹ ਵੈਕਸ ਮਿਊਜ਼ੀਅਮ ਹੋ ਗਿਆ, ਸਾਰੇ ਸੇਮ ਸ਼ਿਟ ਹੀ ਹੁੰਦੇ ਆ ਯਾਰ। ਇਸ ਤੋਂ ਚੰਗਾ ਨਾ ਮੈਂ ਕੋਈ ਕਰੂਜ਼ ਕਰ ਲੂੰਗਾ, ਉਹਦੇ 'ਚ ਮੈਨੂੰ ਜ਼ਿਆਦਾ ਮਜ਼ਾ ਆਉਂਦਾ, ਵਧੀਆ ਮੀਲ ਖਾ ਲਿਆ, ਉਹ ਜ਼ਿਆਦਾ ਵਧੀਆ। ਆਹ ਚੀਜ਼ਾਂ ਯਾਰ ਮੈਨੂੰ ਇੰਨੀਆਂ ਅਟਰੈਕਟ ਨਹੀਂ ਕਰਦੀਆਂ। ਨੋਰਮਲੀ ਆਪਾਂ ਕਹਿੰਦੇ ਚਲੋ ਆਏ ਹੋਏ ਹਾਂ ਦੇਖ ਲੈਂਦੇ ਹਾਂ, ਨਾ ਬਣਾ ਜੋ ਵਿਊ ਇੱਧਰ ਆ ਨਾ ਯਾਰ, ਮੈਂ ਕਿਸ਼ਤੀ ਵਾਲਾ ਲੱਭ ਰਿਹਾ, ਸਵੇਰੇ ਸਵੇਰ ਦੇ ਹਜੇ 8 ਵਜੇ ਅਤੇ ਕੋਈ ਨਹੀਂ ਆਇਆ। ਉਹ ਐਕਚੁਲੀ ਘੜੀ ਤਾਂ ਲਾਈ ਨਹੀਂ, ਜਦ ਹੀ ਘੜੀ ਸੀ ਭਾਈ। ਅੱਛਾ, ਅਤੇ ਹਜੇ ਤੱਕ ਕੋਈ ਨਹੀਂ ਆਇਆ। ਉਹ ਕਿਸ਼ਤੀਆਂ 'ਚ ਮੈਨੂੰ ਮਿਲ ਜਾਣ ਨਾ ਬਾਈ, ਥੋੜ੍ਹਾ ਜਿਹਾ ਮੈਂ ਅੰਦਰ ਜੇ ਟੂਰ ਟੂਰ ਹੋ ਜਾਏ ਤਾਂ ਨਜ਼ਾਰਾ ਆ ਜਾਏ ਯਾਰ। ਪਤਾ ਕਰਦਾ ਉੱਧਰ ਕਿਸੇ ਨੂੰ ਕਿ ਕੀ ਹਿਸਾਬ ਕਿਤਾਬ ਹੈ, ਜਾ ਕੇ ਇਸ਼ਾਰੇ ਜੇ ਕਰਨੇ ਪੈਣੇ ਆ ਭਰਾ। ਹਾਊ ਮੱਚ ਕਹਿ ਕੇ ਪੁੱਛਣਗੇ, ਹਾਊ ਮੱਚ ਦਿਸ ਕੋਸਟ, ਜਾਂ ਇੱਦਾਂ ਬੋਲਦੇ, ਇਸ਼ਾਰਾ ਜਿਹਾ ਕਰੋ ਨਾ ਕਿ ਇੱਧਰ ਜਾਣਾ, ਮਿੰਡੀ ਸਮਝ ਜਾਂਦੇ ਕੀ ਕਹਿ ਰਿਹਾ ਇਨਸਾਨ। ਇਸ ਕਰਕੇ ਇਸ਼ਾਰਾ ਇਜ਼ ਅ ਯੂਨੀਵਰਸਲ ਲੈਂਗੁਏਜ ਬ੍ਰੋ। ਵੇਟ ਕਰੂੰਗਾ, ਪਰ ਟਿਕਟ ਨਹੀਂ ਲੈਣੀ, ਚਾਰਜਿੰਗ ਕਰਕੇ ਨਿਕਲ ਜਾਣਾ। ਉਹ ਲੂਨਾ 'ਤੇ ਮੈਂ GPS ਲਗਾ ਕੇ ਚੱਲਦਾ ਨਾ, ਇਸ ਕਰਕੇ ਆਈ ਨਹੀਂ ਬੈਟਰੀ ਬ੍ਰੋ। ਸੁਸੂ ਵੀ ਕਰ ਲੈਂਦੇ, ਟੋਇਲਟ ਵੀ ਦਿਖੇਗਾ। ਆਹ ਕੀ ਹੋਏ, ਅਸਲੀ ਆ? ਅੱਛਾ ਚਲੋ, ਓਕੇਰੀਅਮ ਆਉਣ ਦਾ ਪਰਪਸ ਮੇਰਾ ਸੀ ਕਿ ਮੇਰਾ ਆਈਫੋਨ ਚਾਰਜ ਕਰ ਲਵਾਂ ਪੂਰਾ, ਅਤੇ ਗੋਪਰੋ ਵੀ ਚਾਰਜ ਕਰ ਲਾਂ। ਦੋਨੀ ਚੀਜ਼ਾਂ ਹੁਣ ਪੂਰੀਆਂ 100% ਹੋ ਚੁੱਕੀਆਂ ਨੇ, ਅਤੇ ਹੁਣ ਆਪਾਂ ਜਰਨੀ ਸਟਾਰਟ ਕਰਦੇ। ਮੈਂ ਪੂਰਾ ਫੂਕੇਟ ਦਾ ਇੱਕ ਚੱਕਰ ਲਗਾ ਦੇਣਾ ਆ ਚਾਰੇ ਪਾਸੇ ਆਪਣੀ ਉਹ ਬਾਈਕ ਦੇ ਨਾਲ, ਅਤੇ 2-3 ਵਾਟਰਫੋਲ ਸੀਗੇ, ਉਹ ਇੰਨੇ ਮੇਰੀ ਬਾਈਕ ਦੀ ਰੇਂਜ ਨਹੀਂ ਹੈਗੀ। ਰੇਂਜ ਤੋਂ ਮਤਲਬ ਕਿ ਬਹੁਤ ਉਚਾਈ 'ਤੇ ਜਾ ਕੇ ਆ, ਇਹ ਤਾਂ ਕਿਤੇ ਪਟਾਕਾ ਨਾ ਪੈ ਜਾਵੇ, ਫਿਰ ਮੈਂ ਉਸ ਹਿਸਾਬ ਨਾਲ ਸੇਫ ਹੀ ਰੱਖਦਾ। ਅਤੇ ਅੱਜ ਥਕਾਵਟ ਘੱਟ ਹੋਏਗੀ ਹੁਣ, ਕਿਉਂਕਿ ਬਾਈਕ ਨਾ ਬਹੁਤ ਈਜ਼ੀ ਹੋ ਗਿਆ। ਹੁਣ ਜਿਹੜੀਆਂ ਫ੍ਰੀ ਐਕਟੀਵਿਟੀਜ਼ ਆ ਫੂਕੇਟ ਵਿੱਚ, ਮੈਂ ਸਿਰਫ ਉਹੀ ਕਰਨੀ ਆ ਅੱਜ, ਜਿਵੇਂ ਕਿ ਵਿਊ ਪੁਆਇੰਟਸ ਹੋ ਗਏ, ਉਹ ਦੇਖ ਲਏ, ਬੁੱਧਾ ਕਰਕੇ ਇੱਕ ਜਗ੍ਹਾ ਆ ਉਹ ਦੇਖੂੰਗਾ,
ਬਾਕੀ ਕਈ ਚੀਜ਼ਾਂ ਬਹੁਤ ਜ਼ਿਆਦਾ ਮਹਿੰਗੀਆਂ ਨੇ। ਇੱਕ ਫਲਾਇੰਗ ਹਨੂੰਮਾਨ ਆ, ਉਹ ਤੁਹਾਨੂੰ ਇੱਦਾਂ ਬੰਨ ਦਿੰਦੇ ਆ ਉੱਪਰ ਪਹਾੜ ਤੋਂ ਥੱਲੇ ਤੁਸੀਂ ਆਉਂਦੇ ਆ ਰੱਸੀ ਨਾਲ ਬੰਨੇ ਹੋਏ। ਉਹ ਆਈ ਥਿੰਕ ਹੈਗਾ ਆ 5,000 baht ਜਾਂ ਕੁਛ ਇੰਨੇ ਕੁ ਦਾ। ਉਹ ਫਿਰ ਮੈਂ ਇੰਨਾ ਤਾਂ ਨਹੀਂ ਲਾਊਂਗਾ ਭਰਾਵਾ, ਇੰਨਾ ਤਾਂ ਮੇਰੇ ਕੋਲ ਰਿਹਾ ਹੀ ਨਹੀਂ। ਦਿੱਲੀ ਵਾਲੇ ਲੋਕ ਤਾਂ ਚਲਾ ਸਕਦੇ ਆ ਬੈਂਕੋਕ ਦੇ ਵਿੱਚ, ਪਰ ਮੈਨੂੰ ਥੋੜ੍ਹਾ ਔਖਾ ਹੋਣਾ ਸੀ ਉੱਥੇ ਸਕੂਟੀ ਚਲਾਉਣੀ। ਇੱਥੇ ਹਜੇ ਠੀਕ ਆ, ਖਾਲੀ ਪਿਆ ਆ, ਕੋਈ ਐਡਾ ਇਸ਼ੂ ਵਾਲਾ ਕੰਮ ਨਹੀਂ ਹੈਗਾ। ਅਤੇ ਭੁੱਖ ਲੱਗੀ ਹੋਈ ਹੈ, ਇਸ ਤੋਂ ਪਹਿਲਾਂ ਮੈਂ ਅਗਲੇ ਵਿਊ ਪੁਆਇੰਟ 'ਤੇ ਜਾਵਾਂ, ਕੁਛ ਖਾ ਲਿੱਤਾ ਜਾਵੇ ਤਾਂ ਸਮਝਦਾਰੀ ਆ। ਹੋਪਫੁਲੀ ਯਾਰ ਮੀਂਹ ਨਾ ਹੀ ਪਵੇ ਤਾਂ ਬਿਹਤਰ ਆ, ਕਿਉਂਕਿ ਜੇ ਸਾਲਾ ਮੀਂਹ ਪੈ ਗਿਆ ਨਾ ਫਿਰ ਨਹੀਂ ਕਿਤੇ ਘੁੰਮਿਆ ਜਾਣਾ। ਅਤੇ ਮੈਂ ਹੁਣ ਕੋਸ਼ਿਸ਼ ਇਹ ਕਰਦਾ ਕਿ ਜਿੰਨੀਆਂ ਹੋ ਸਕਦੀਆਂ ਨਾ ਪਲੇਸਿਸ ਦੇਖ ਲਿੱਤੀਆਂ ਜਾਣ ਅੱਜ ਹੀ, ਕਿਉਂਕਿ ਮੈਂ ਚੈੱਕ ਕੀਤਾ ਸੀ ਵੈਦਰ ਅਤੇ ਮੀਂਹ ਦੇ ਬੜੇ ਜ਼ਬਰਦਸਤ ਅਸਾਰ ਨੇ। ਜੇ ਮੀਂਹ ਪੈ ਗਿਆ ਫਿਰ ਮੈਂ ਹੋਸਟਲ ਜਾਂ ਹੋਟਲ ਵਗੈਰਾ ਦੇਖ ਲੈਂਦਾ। ਅਤੇ ਬਾਕੀ ਯਾਰ ਬਹੁਤ ਵਧੀਆ ਮਜ਼ਾ ਆ ਰਿਹਾ ਇਹਦੇ ਨਾਲ ਤਾਂ ਹੋਰ ਵੀ ਜ਼ਿਆਦਾ, ਕਿਉਂਕਿ ਹੁਣ ਮੈਂ ਕਿਤੇ ਵੀ ਜਾ ਸਕਦਾ ਯਾਰ। ਲਓ ਬਈ ਅੱਜ ਦੇ ਦਿਨ ਦੇ ਸਾਰੇ ਪਲੈਨ ਕੈਂਸਲ ਕਰ ਦਿੱਤੇ ਗਏ ਆ। ਰੀਜ਼ਨ ਇਹ ਆ ਕਿਉਂਕਿ ਮੋਬਾਈਲ 'ਤੇ ਮੈਸੇਜ ਆ ਚੁੱਕੇ ਨੇ ਅਤੇ ਜਿਸ ਜਗ੍ਹਾ 'ਤੇ ਮੈਂ ਰਹਿ ਰਿਹਾ ਇਹਨਾਂ ਨੇ ਵੀ ਕਿਹਾ ਕਿ ਬਾਹਰ ਨਾ ਨਿਕਲੋ, ਥੰਡਰਸਟੋਰਮ ਫਲੈਸ਼ ਫਲੱਡਿੰਗ ਇੱਦਾਂ ਦੇ ਵਾਰਨਿੰਗ ਵਾਲੇ ਸਾਈਨ ਆ ਰਹੇ ਆ। ਅਤੇ ਮੈਂ ਜਿਹੜੇ ਹੋਸਟਲ ਬਾਰੇ ਮੈਂ ਐਕਚੁਲੀ ਵੀਡੀਓ ਬਣਾਉਣਾ ਚਾਹੁੰਦਾ ਹਾਂ ਕਿ ਹੋਟਲ 'ਚ ਯਾਰ ਉਹ ਮਜ਼ਾ ਜਿਹਾ ਨਹੀਂ ਆਉਂਦਾ। ਮੇਰੀ ਬਚਪਨ ਤੋਂ ਹੀ ਇੱਛਾ ਹੁੰਦੀ ਸੀ ਕਿ ਮੈਂ ਹੋਸਟਲ 'ਚ ਰੁਕਾਂ, ਬੈਕ ਪੈਕਿੰਗ ਕਰਾਂ। ਹੁਣ ਜਿੱਦਾਂ ਮੈਂ ਇੱਥੇ ਆਇਆ ਮੈਂ ਕਿਹਾ ਚਲੋ ਮੈਂ ਤੁਹਾਨੂੰ ਇਹ ਵੀ ਦਿਖਾਈ ਦਿੰਦਾ ਕਿ ਇੱਥੇ ਕੀ ਆ। ਬੰਕ ਬੈੱਡ ਲੱਗੇ ਹੁੰਦੇ ਯਾਰ, ਤੁਸੀਂ ਬਸ ਉਹਦੇ ਵਿੱਚ ਸੋਣਾ ਆ। ਅਤੇ ਇੱਥੇ ਜਿਹੜੇ ਲੋਕ ਹੁੰਦੇ ਨਾ ਉਹ ਫਰੈਂਡਲੀ ਬਹੁਤ ਹੁੰਦੇ ਆ। ਜਿੱਦਾਂ ਹੁਣ ਆਪਾਂ ਆਉਂਦੇ ਹਾਂ ਇੱਕ ਦੂਸਰੇ ਨੂੰ ਬੁਲਾਉਂਦੇ ਆ ਇਹ, ਜਿੱਦਾਂ ਹੋਟਲ ਦੇ ਵਿੱਚ ਉਹ ਤੁਹਾਨੂੰ ਕੀ ਕਾਰਡ ਦੇ ਦਿੰਦੇ, ਬਸ ਤੁਸੀਂ ਉਹੀ ਕਰੋ ਕਹਾਣੀ ਖਤਮ। ਹੁਣ ਮੈਂ ਤੁਹਾਨੂੰ ਇਸੀ ਬਹਾਨੇ ਆਪਣਾ ਇਹ ਹੋਸਟਲ ਦਿਖਾ ਦਾਂ। ਆ ਰਿਹਾ ਆਪਣਾ ਹੋਸਟਲ, ਅਤੇ ਇਹਦੇ ਸਾਹਮਣੇ ਹੀ ਓਪੋਜ਼ਿਟ ਸਾਈਡ 'ਤੇ ਇਹਨਾਂ ਨੇ ਆਹ ਗੈਦਰਿੰਗ ਏਰੀਆ ਬਣਾ ਰੱਖਿਆ ਆ। ਇੱਥੋਂ ਮਿਲਣੀ ਹੈ ਸ਼ਰਾਬ ਵਗੈਰਾ, ਉਹ ਤਾਂ ਚਲੋ ਇਹਦਾ ਤਾਂ ਇੰਤਜ਼ਾਮ ਪਹਿਲਾਂ ਕੀਤਾ ਜਾਂਦਾ। ਫਿਰ ਇੱਥੇ ਸਾਰੇ ਬੈਠਦੇ ਆ, ਸ਼ਾਮ ਨੂੰ ਗੱਲਾਂ ਬਾਤਾਂ ਮਾਰਦੇ ਆ। ਹੋਟਲਸ ਵਿੱਚ ਇਹ ਸਭ ਚੀਜ਼ਾਂ ਮਿਸ ਹੋ ਜਾਂਦੀਆਂ ਆ। ਅਤੇ ਆਹੀ ਤਾਂ ਚੀਜ਼ਾਂ ਦੇਖਣ ਵਾਲੀਆਂ ਯਾਰ, ਨਾਲੇ ਦੁਨੀਆ ਭਰ ਦੇ ਲੋਕ ਇੱਥੇ ਆਏ ਹੋਏ ਨੇ। ਅੱਛਾ, ਇਹਦੀ ਦੂਸਰੀ ਬੈਸਟ ਚੀਜ਼ ਪਤਾ ਯਾਰ ਕੀ ਆ? ਇੱਕ ਤਾਂ ਇਹ ਬਹੁਤ ਹੀ ਜ਼ਿਆਦਾ ਸਸਤੀ ਆ। ਜਿੱਦਾਂ ਮੈਂ ਬੈਕ ਪੈਕਿੰਗ ਕਰ ਰਿਹਾ ਅਤੇ ਮੈਨੂੰ ਬਹੁਤ ਜ਼ਿਆਦਾ ਈਜ਼ੀ ਹੋ ਰਿਹਾ। ਇੰਡੀਆ ਤੋਂ ਤਾਂ ਮੈਂ ਇੰਡੀਆ 'ਚ ਹੈਰਾਨ ਹੋਇਆ ਯਾਰ, ਇੰਡੀਆ ਬਹੁਤ ਮਹਿੰਗਾ ਆ ਟਰੈਵਲਿੰਗ ਲਈ, ਉੱਪਰੋਂ ਦੀ ਸਿਰਦਰਦੀ ਲੈਦਾ। ਹੁਣ ਇਸ ਹੋਸਟਲ ਦੀ ਜਿੱਥੇ ਮੈਂ ਹੁਣ ਆਹ ਰੁਕਿਆ ਹੋਇਆ, ਕਿੰਨੀ ਵਧੀਆ ਫੈਸਿਲਿਟੀ ਬਣਾ ਰੱਖੀ ਯਾਰ ਇਹਨਾਂ ਨੇ। ਇਹ ਸਿਰਫ ਮੈਨੂੰ ਪੈ ਰਿਹਾ ਆ 400 rupees ਦਾ ਪਰ ਨਾਈਟ, 400 rupees ਇੰਡੀਅਨ ਕਹਿ ਰਿਹਾ ਮੈਂ ਇਹ। ਜਿੰਨੇ ਦਿਨ ਵੀ ਮੈਂ ਇੱਥੇ ਰਿਹਾ ਥਾਈਲੈਂਡ ਦੇ ਵਿੱਚ, ਮੈਂ ਆਹ ਮੇਰਾ ਤੀਸਰਾ ਸ਼ਹਿਰ ਆ, ਮੈਂ ਨੋਟ ਕੀਤਾ ਯਾਰ ਜਿਹੜੇ ਢਾਬਾ ਟਾਈਪ ਹੁੰਦੇ ਨਾ ਇਹਨਾਂ ਵਿੱਚ ਖਾਣਾ ਤਾਂ ਠੀਕ ਆ ਪਰ ਇੰਨਾ ਸਵਾਦ ਨਹੀਂ ਹੈਗਾ। ਜਿਹੜੇ ਆਹ ਸਟੋਲਸ ਨਹੀਂ ਲੱਗੇ ਹੁੰਦੇ ਇਸ ਤਰ੍ਹਾਂ ਦੇ ਛੋਟੇ ਛੋਟੇ, ਇਹਨਾਂ ਦੇ ਵਿੱਚ ਜਿਹੜਾ ਖਾਣਾ ਆ ਉਹ ਇੰਨਾ ਜ਼ਿਆਦਾ ਯਮ ਆ, ਮਤਲਬ ਆਊਟਸਟੈਂਡਿੰਗ, ਕਾਂਟ ਗੋ ਰੋਂਗ। ਜਿੰਨੇ ਵੀ ਖਾਣੇ ਮੈਂ ਢਾਬਿਆਂ 'ਚ ਖਾਧੇ ਉਹ ਓਕੇ ਓਕੇ ਹੀ ਸੀਗੇ ਕਿ ਬਹੁਤ ਜ਼ਿਆਦਾ ਭੁੱਖ ਲੱਗੀ, ਕੰਟਰੋਲ ਨਹੀਂ ਹੋ ਰਿਹਾ ਉਦੋਂ ਹੀ ਖਾਧੇ। ਹੁਣ ਜਿੱਦਾਂ ਮੇਰੇ ਕੋਲ ਰਾਈਟਾਂ ਆਪਸ਼ਨ ਸੀਗੀਆਂ ਮੈਂ ਆਹ ਖਾਊਂਗਾ ਯਾਰ ਇਹਨਾਂ ਦਾ। ਫੁਕੇਟ ਦਾ ਬੀਚ ਵੀ ਸੋਹਣਾ ਯਾਰ, ਆਈਲੈਂਡ ਪਤਾ ਨਹੀਂ ਕਿੱਦਾਂ ਦੇ ਹੁੰਦੇ ਹੋਣੇ ਆ। ਦੋ ਆਈਟਮਾਂ ਲੈ ਕੇ ਆਇਆ ਮੈਂ, ਇੱਕ ਤਾਂ ਹੈ ਲੈਮ ਅਤੇ ਇੱਕ ਹੈ ਪੋਕ। ਇਹ ਵਾਲਾ ਫੂਡ ਤਾਂ ਯਾਰ ਮੇਰਾ ਫੇਵਰੇਟ ਹੁੰਦਾ ਜਾ ਰਿਹਾ, ਪਿਓਰ ਮੀਟ ਆ। ਜਿਹਦਾ ਡਰ ਸੀ ਉਹੀ ਹੋਇਆ, ਮੀਂਹ ਸਟਾਰਟ ਹੋ ਗਿਆ, ਕਾਲੇ ਕਾਲੇ ਬੱਦਲ ਯਾਰ, ਦੋ ਤਿੰਨ ਦਿਨ ਤੱਕ ਤੂਫਾਨ ਆ। ਦੱਸ ਕੀ ਬਲੌਗ ਬਣਾ ਲਏ ਬੰਦਾ। ਪਾਣੀ ਵਿੱਚ ਤਾਂ ਮੈਂ ਨਹੀਂ ਬਣੂੰਗਾ ਯਾਰ, ਮੀਂਹ ਸਟਾਰਟ ਹੋ ਚੁੱਕਾ ਯਾਰ, ਹੁਣ ਸਾਰੇ ਲੋਕ ਬਸ ਇੱਥੋਂ ਨਿਕਲਣ ਵਾਲੇ ਹੀ ਆ। ਫਿਰ ਵੀ ਮੈਂ ਇੱਕ ਵੀਡੀਓ ਬਣਾਤੀ, ਮੈਂ ਕਿਹਾ ਚੱਲ ਫੁੱਗੜ ਦੇ ਬੀਚ ਦੀ ਵੀ ਵੀਡੀਓ ਬਣ ਜੂਗੀ ਅਸੀਂ ਬਹਾਨੇ। ਸੋਹਣਾ ਬੀਚ ਹੈ ਵੀ, ਨੋ ਡਾਊਟ, ਪਟਾਇਆ ਨਾਲੋਂ ਬਿਹਤਰ ਆ।
ਇਹ ਤਾਂ ਇਹਦੇ ਆਈਲੈਂਡ ਤਾਂ ਇਹ ਤੋਂ ਵੀ ਵਧੀਆ ਹੋਣੇ ਆ। ਉਹ ਮੇਰੇ ਬਾਈ ਦਾ ਕੌਨਫੀਡੈਂਸ ਤਾਂ ਦੇਖੋ ਪਿੱਛੇ, ਕੌਨਫੀਡੈਂਸ ਹੋਣਾ ਚਾਹੀਦਾ, ਫਿਜ਼ੀਕ ਹੋਣਾ ਨਾ ਹੋਣਾ ਬਾਅਦ ਦੀ ਗੱਲ ਆ। ਨੂਡਲ ਜ਼ਿਆਦਾ ਖਾਂਦਾ ਲੱਗਦਾ ਬਾਈ, ਸੋ ਸੋਰੀ। ਕੁੜੀਆਂ ਨੂੰ ਤਾਂ ਚਾਹ ਚੜ੍ਹ ਜਾਂਦਾ ਬੀਚ 'ਤੇ ਆ ਕੇ ਫੋਟੋਜ਼ ਖਿਚਾਉਣ ਦਾ, ਅਤੇ ਆਹ ਚੀਜ਼ ਬਹੁਤ ਵਧੀਆ ਕੀਤੀ ਹੋਈ ਯਾਰ ਇਹਨਾਂ ਨੇ। ਆਹ ਸਾਰੇ ਟੇਬਲ ਲਗਾਏ ਹੋਏ ਨੇ ਇੱਥੇ, ਕੋਈ ਵੀ ਆਵੇ ਬੈਠੇ, ਛਤਰੀਆਂ ਲਾਈਆਂ ਹੋਈਆਂ। ਚੱਲ ਅੱਜ ਤਾਂ ਮੀਂਹ ਪੈ ਰਿਹਾ, ਹੁਣ ਬੈਠੋ ਇੰਜੋਏ ਕਰੋ। ਦੇਖੋ ਇੱਕ ਬਾਈ ਦੋ ਦੋ ਬੀਅਰਾਂ ਹੀ ਪੀ ਰਿਹਾ ਯਾਰ, ਇੱਕ ਖੱਬੇ ਹੱਥ ਨਾਲ ਇੱਕ ਸੱਜੇ ਹੱਥ ਨਾਲ। ਆਰ ਯੂ ਸੀਰੀਅਸ ਬ੍ਰੋ? ਦਿਸ ਇਜ਼ ਬਲੱਡੀ ਥਾਈਲੈਂਡ। ਉਹ ਮੈਂ ਨਿਕਲਦਾ ਯਾਰ ਬੀਚ ਤੋਂ, ਦੀ ਐਂਡ ਕਰੀਏ। ਮੈਨੂੰ ਲੱਗਦਾ ਬੀਚ ਵੀ ਸੋਹਣਾ ਇਹਦਾ, ਨੋ ਡਾਊਟ। ਮੈਨੂੰ ਲੱਗਦਾ ਇੱਥੇ ਦੇ ਆਈਲੈਂਡ ਜ਼ਿਆਦਾ ਉਹ ਨੇ, ਜ਼ਿਆਦਾ ਸੋਹਣੇ ਆ। ਅਤੇ ਆਹ ਪੀ ਪੀ ਆਈਲੈਂਡ ਆ, ਮੈਂ ਐਕਚੁਲੀ ਜਾ ਕੇ ਸਰਚ ਮਾਰੀ, ਇੱਧਰ ਵੀ ਬਲੂ ਇੱਧਰ ਗ੍ਰੀਨ ਕਲਰ ਦਾ ਪਾਣੀ। ਓਏ ਹੋਏ, ਮਤਲਬ ਯਾਰ ਫੋਟੋ ਵਿੱਚ ਤਾਂ ਪਤਾ ਨਹੀਂ ਹੁਣ ਫੋਟੋਸ਼ੋਪ ਕੀਤੀ ਹੈ ਕਿ ਨਹੀਂ, ਪਰ ਜਾ ਕੇ ਦੇਖਣਾ ਪੈਣਾ ਹੁਣ ਇਹ। ਪਰ ਜੇ ਹੈਵੀ ਮੀਂਹ ਪੈਂਦਾ ਹੋਇਆ ਫਿਰ ਉਹ ਹੋ ਸਕਦਾ ਹੈ ਕਿ ਉਹ ਕੈਂਸਲ ਕਰ ਦੇਣ, ਤਾਂ ਇਹ ਵੀ ਸਟ੍ਰੈਸ ਹੋ ਗਿਆ ਥੋੜ੍ਹਾ ਜਿਹਾ। ਚਲੋ ਕੋਈ ਨਹੀਂ, ਪਾਣੀ ਨਹੀਂ ਹਟਦਾ। ਅਤੇ ਨਾਈਸ ਬੀਚ ਹੈ ਯਾਰ, ਵੈਦਰ ਬਹੁਤ ਵਧੀਆ ਯਾਰ। ਵੈਦਰ ਦੇ ਤਾਂ ਆਪਣੇ ਦੇਸੀ ਕਪਲ ਆਏ ਹੋਏ ਆ। ਕੁੜੀ ਕਹਿੰਦੀ ਆਪਣੇ ਪਤੀ ਨੂੰ ਕਿ ਮੈਂ ਤਾਂ ਬੈਗ ਪਾ ਕੇ ਖੜ੍ਹਦੀ ਹਾਂ, ਤੂੰ ਮੇਰੀ ਫੋਟੋ ਖਿੱਚ ਪਿੱਛੋਂ। ਵਿਚਾਰਾ ਫੋਟੋ 'ਤੇ ਫੋਟੋ ਖਿੱਚ ਰਿਹਾ ਹੈ, ਉਹ ਬੀਬੀ ਬਹੁਤ ਸੀਰੀਅਸ ਲੱਗ ਰਹੀ ਹੈ। ਕੱਪੜੇ ਉਤਾਰ ਅਤੇ ਛਾਲਾ ਮਾਰ ਪਾਣੀ 'ਚ, ਇੰਜੋਏ ਯੂਅਰ ਬਲੱਡੀ ਲਾਈਫ। ਅਜੀਬ ਅਜੀਬ ਸ਼ੌਂਕ ਨੇ ਦੁਨੀਆ ਦੇ ਯਾਰ। ਵਾਓ ਯਾਰ, ਸਟਨਿੰਗ, ਐਬਸੋਲੂਟਲੀ ਸਟਨਿੰਗ ਯਾਰ, ਆਮ ਸੌਰੀ। ਬਿਊਟੀਫੁਲ। ਓ ਹਿੰਦੀ 'ਚ ਨਹੀਂ ਬਾਈ ਬਾਈ, ਲੈਟਸ ਕਾਲ ਇਟ ਅ ਡੇ। ਮੈਂ ਇਹਨੂੰ ਪੁੱਛ ਰਿਹਾ ਮੈਂ ਕਿ ਜੇ ਆਹ ਟੈਟੂ ਇੱਥੇ ਬਣਾਉਣਾ ਹੁੰਦਾ ਕਿੰਨੇ ਦਾ ਪੈਂਦਾ ਇਨ ਥਾਈਲੈਂਡ 'ਚ? 30,000 ਬਾਰ ਹੋਲ ਆਮ, ਦਿਸ ਵਨ ਇਜ਼ ਵੈਲ। ਯੂ ਨੋ ਹਾਊ ਮੱਚ ਇਟ ਕੋਸਟ ਮੀ ਇਨ ਆਸਟ੍ਰੇਲੀਆ? 5,025 baht. Yeah, I know. I have milk. Australia expensive. Thailand little bit cheap. Itna yaar 7-Eleven de vich hi sharab hi mil diya. Do section inhone sharab de hi rakhe hoye hai. Beer itte 24/7 khulla hai, yani ki beer di koi role alap nahi hai ga. Budweiser 45 di, Corona mehngi lagi milna 129 di hai. Theek hai, ho jare apne desi brand ne jehde itthe de Thailand de oh yaar zyada saste hai. 45 di Heineken ho gayi ek. Theek hai, hun ਜੇ ਮੈਂ ਸ਼ਰਾਬ ਨਹੀਂ ਪੀਣੀ, ਮੈਂ ਜਾ ਕੇ ਪੀਂਦਾ ਹੁੰਦਾ ਔਰੰਜ ਜੂਸ, ਲੈਮਨ ਜੂਸ, ਉਹ ਮੈਂ ਤੁਹਾਨੂੰ ਦਿਖਾਉਂਦਾ ਕਿੰਨੇ ਦਾ ਪੈਂਦਾ। ਆਹ ਚਾਂਗ ਬੀਅਰ ਦੇਖ ਲਓ, ਆਹ ਲੌਂਗ ਨੈਕ ਆ, 56 ਬਾਟ ਦੀ ਆ, ਠੀਕ ਆ। ਅਤੇ ਜੇ ਮੈਂ ਹੁਣ ਨਹੀਂ ਮਨ ਹੋ ਰਿਹਾ ਸ਼ਰਾਬ ਪੀਣ ਦਾ, ਮੈਂ ਸੋਚਦਾ ਮੈਂ ਚੱਲ ਜੂਸ ਪੀਊਂਗਾ, ਤਾਂ ਔਰੰਜ ਜੂਸ ਹੈਗਾ 69 ਬਾਟ ਦਾ। ਬੋਲੋ ਵਾਹਿਗੁਰੂ। ਨਾ ਨਾ ਨਾ, ਥੈਂਕ ਯੂ। ਨਾ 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 ਨਾ, ਆਲ ਗੁੱਡ, ਥੈਂਕ ਯੂ। ਨਾ ਨਾ, ਥੈਂਕਸ, ਬਾਏ। ਨਾ ਨੋ, ਥੈਂਕ ਯੂ। ਓਕੇ, ਆਹ ਹੋਸਟਲ ਮੈਂ ਰੁਕਿਆ ਆਇਆ ਸਲੀਪੀ ਸਟੇਸ਼ਨ ਵਿੱਚ, ਠੀਕ ਆ। ਓਨਰ ਆ ਬਾਈ ਇਸ ਹੋਸਟਲ ਦਾ, ਇਹਨੇ ਮੈਨੂੰ ਦੇਖਿਆ ਗੋਪਰੋ 'ਤੇ ਵੀਡੀਓ ਬਣਾਉਂਦੇ ਹੋਏ, ਬੜਾ ਖੁਸ਼ ਹੋਇਆ। ਕਹਿੰਦਾ ਯਾਰ ਜੇ ਤੂੰ ਮੇਰਾ ਲਿੰਕ ਪਾ ਦੇਣਾ ਇਹਦੇ ਨਾਲ, ਮੈਂ ਤੈਨੂੰ ਇੱਕ ਨਾਈਟ ਫ੍ਰੀ ਦੇ ਦੂੰਗਾ। ਹਾਈ ਗਾਈਸ, ਆਲਵੇਜ਼ ਵੈਲਕਮ ਟੂ ਸਲੀਪੀ ਸਟੇਸ਼ਨ। We have a beautiful hostel here, beautiful garden, and always welcome, of course. And all the bloggers, all the YouTubers, you get one free night from us. Always welcome to Sleepy Station. Thank you very much. Thanks a lot. Thanks. Thank you. But, nah, but in India, we have 1.3 billion people. You know, the population is too much. Everyone have a phone. Okay, let's see now. Okay. Loji, apanu aha. ਪੈਸੇ ਵਾਪਸ ਆ ਗਏ ਇੱਕ ਰਾਤ ਦੇ। ਥੈਂਕ ਯੂ ਵੈਰੀ ਮੱਚ ਟੂ ਦਾ ਸਲੀਪੀ ਸਟੇਸ਼ਨ, ਦੈਟਸ ਅ ਵੈਰੀ ਪਲੈਜ਼ੈਂਟ ਸਰਪ੍ਰਾਈਜ਼ ਯਾਰ। ਕੌਨਫੀਡੈਂਸ ਰੱਖਣਾ ਹੀ ਜ਼ਰੂਰੀ ਆ। ਮੈਂ ਜਦੋਂ ਤਾਂ ਫਿਰ ਰਿਹਾ ਹੁੰਦਾ, ਮੈਂ ਬਸ ਆਪਣੇ ਆਪ 'ਚ ਹੀ ਰਹਿੰਦਾ ਯਾਰ, ਲੋਕ ਆਪ ਹੀ ਦੇਖਦੇ ਰਹਿੰਦੇ ਇੱਧਰ ਉੱਧਰ। ਹੁਣ ਮੇਰੇ ਪਿੱਛੇ ਰਸ਼ੀਅਨ ਬੰਦੇ ਬੈਠੇ ਆ, ਬਹੁਤ ਪਿਆਰ ਨਾਲ ਬੋਲਦਾ ਯਾਰ। ਆਪਾਂ ਆਪਣੇ ਮਨ 'ਚ ਡਰ ਹੁੰਦਾ ਨਾ ਕਿ ਹੋਸਟਲ ਆਉਂਦੇ ਹਾਂ, ਪਤਾ ਨਹੀਂ ਕਿੱਦਾਂ ਦਾ ਹੋਣਾ ਕਿੱਦਾਂ ਦਾ ਨਹੀਂ।
ਕਲਾਸਿਕ ਯਾਰ, ਸਾਰੇ ਮੈਂ ਕਹਿੰਦਾ ਦੋਸਤਾਂ ਦੀ ਤਰ੍ਹਾਂ ਹੀ ਰਹਿੰਦੇ ਯਾਰ ਇੱਥੇ ਹੁਣ। ਆ ਬਾਈ ਇੱਥੇ ਬੈਠਾ, ਵਿੱਚ ਮੇਰੇ ਨਾਲ ਗੱਲਾਂ ਮਾਰੀਆਂ ਦੇ ਵਿੱਚ ਆਪਣਾ ਕੰਮ ਕਰੀ ਜਾਂਦਾ, ਮੈਂ ਵੀ ਆਪਣੀ ਐਡੀਟਿੰਗ ਕਰ ਰਿਹਾ ਸੀ ਇਸ ਵੇਲੇ ਡੇ 7 ਦੀ। ਬਸ ਇਸ ਤਰ੍ਹਾਂ ਦੀ ਚੀਜ਼ਾਂ ਇੱਥੇ ਹੁੰਦੀਆਂ ਆ। ਪੈਸਾ ਬਣਨਾ ਸ਼ੁਰੂ ਹੋ ਗਿਆ ਭਾਈ ਸਾਹਿਬ, 5,000 ਰੁਪਇਆ ਬਣ ਗਿਆ ਅੱਜ ਆਪਣਾ। ਓ ਮੇਰਾ ਮੈਥ ਕਮਜ਼ੋਰ ਆ, 250 ਬਾਟ ਹੋਇਆ, 500 ਰੁਪਇਆ ਸੋਰੀ।